ਦੱਸ ਪੁੱਤ ਤੇਰਾ ਹੈ ਡੋਲ ਦਾਸ ਤੋਂ ਚੰਗਾ ਬਲਾ ਹੱਸਦਾ ਸੀ ਮੋਨ ਦਾਸ ਤੋਂ ਅਜਿਹੇ ਦਰਵਾਜ਼ੇ ਵਿੱਚ ਬੋੜ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਮੋਨ ਦਾਸ ਤੋਂ ਖੁਸ਼ੀਏ ਤੇ ਚਾਂਦੀ ਚਮਕਾਉਣਾ ਚਾਹੁੰਦੇ ਨੇ ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ ਕੁਝ ਕਹਿੰਦੇ ਆਏ ਤੇ ਭੁੱਕੇ ਫੇਮਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ ਜ਼ਮੀਨਾਂ ਤੋਂ ਦੁਨੀਆਂ ਸਵਾਦ ਲੈਂਦੀ ਹੈ ਨਾਲੇ ਜਿਹੜੇ ਰਸਤੇ ਤੇ ਘੁੰਮ ਤੁਰਿਆ मेरे दोस्तों ने मेरे यार बेलिया ने मैनु फोन किया तू पग पा तू चमन तू लग करके मैं पग पाई सी खोखर तुसी दसो कि तुसी पग बननी किवें सिखी फिर क्योंकि अमूमन जे पाकिस्तान दे विच मुस्लिम वीर पग बनते ने गुजर बनते ने तो पग का स्टाइल वखरा है पंजाब दे सिखां वाली पग का स्टाइल वखरा है ਸਾਨੂੰ ਪਤਾ ਹੁੰਦਾ ਕਿ ਨਸੀਬ ਮੈਨੂੰ ਐਂਜ ਹੁੰਦਾ ਸੀ ਅੱਲਾਹ ਬੁਆ ਅਸੀਂ ਸਿੱਧੂ ਭਾਈ ਦੇ ਨਾਲ ਜਿਹੜਾ ਪੰਜਾਬ ਦਾ ਪੁੱਤ ਹੋਏਗਾ ਨਾ ਜੀ ਉਹ ਟੈਕਟਰ ਦਾ ਸ਼ੌਕ ਕਿੰਨੀ ਖੁਸ਼ੀ ਹੋਈ ਆਟੋਮੈਟਿਕਲੀ ਜੇ ਅਸੀਂ ਵੀ ਪੰਜਾਬ ਰਹਿੰਦੇ ਜੀ ਅਸੀਂ ਪਾਕਿਸਤਾਨ ਦੇ ਪੰਜਾਬ ਜ਼ਾਹਿਰੀ ਗੱਲ ਹੈ ਪੰਜਾਬ ਨੂੰ ਜਿਹੜਾ ਵੀ ਹੈ ਅਸੀਂ ਪਾਕਿਸਤਾਨ ਵਿੱਚ ਰਹਿੰਦੇ ਪਾਕਿਸਤਾਨ ਦੇ ਜਿਹੜੇ ਪੋਸਟਰ ਹੈ ਭਾਈ ਦੇ ਫੈਨ ਭਾਈ ਦੇ ਭਾਈ ਦੇ ਕਰੇ दर्शकों का स्वागत है दर्शको मैं तुहाडा होस्ट नील भलिंदर सिंह शुभदीप सिंह सिद्धू मूसेवाला की मौत हो चुकी है उन्होंने बेरहमी नाल कतल कर दिता गया उसकी हत्या कर दी गई पर उदियां यादां जिथे उहदे गीतां दे रूप च उहदी जो भी उन्हें पेशकारियां कीतियां ने उहनां दे रूप दे विच डिजिटल रूप दे विच साडे कोल मौजूद ने पर इस दे नाल ही उहदी शकल नाल रलदे मिलदे चेहरे जिहड़े ने उह भी दुनिया दे विच हुण उभरन लग पए ने पाकिस्तान दे पाकपटन तों एक विशेष मेहमान स्काई न्यूज़ नाल जुड़दे ने उह मुस्लिम वीर ने यूनिवर्सिटी च पढ़दे ने ते नौजवान ने ते उचेचे तौर ते वो पग बांधे ने ते सिद्धू मूसेवाला नाल उन्हां दी शकल बहुत ज़्यादा मिलती है सिर्फ शकल नहीं वो अपनी सोच नूं भी मानदे ने कि उन्हां दी सोच दा भी रलेवा सिद्धू मूसेवाला नाल है इस विशेष मेहमान नाल असीं अज तुहाडी मुलाकात करवाउण जा रहे हां जी स्काई न्यूज़ च दोस्त तुहाडा स्वागत है बड़ी खुशकिस्मती है साडी कि तुहाडी शकल मरहूम सिद्धू मूसेवाला नाल मिलदी है खोखर साहब तुसी अपना पूरा नाम दसो ते तुसी पाकिस्तान च कित्थों मेरा जी पूरा नाम मलक बशर अली खोखर पाकिस्तान तो पंजाब तो आ जी ते तुसी कदों तुहानूं पता लगा कि तुहाडी शकल जिहड़ी है मशहूर जिहड़े फनकार ने सिद्धू मूसेवाला नाल मिलदी है फर्स्ट टाइम मैं पग पाई सी जी मेरे दोस्तों ने मेरे यार बेलियां ने मैनू फोर्स किया तू पग पा तू चमन सिद्धू लग रहा उस करके मैं पग पाई सी जी फर्स्ट टाइम जी आप पग पाई तो मैंने फील होया मैं सिद्धू ही लग रहा मतलब सिद्धू तरह थोड़ी जी मेरे ना छे पाई सी मुछा दाड़ी मेरी बॉडी लैंग्वेज हाइट सिद्धू तरह सेम सी सिद्धू भाई तरह मैं जस्ट यह सारा काम ना अपा तांगलू किया सिद्धू भाई दे अपा कट्टर फैन पाकिस्तान दे विच कट्टर फैन इस करके अपा सारा कट किया सी कोई गल नहीं एक किन्ने क चिर पहलां दी गल है कि तुहानूं जिवें दोस्तां ने कहा कि सिद्धू मूसेवाले नाल तुहाडी शकल मिलदी है कद काठी मिलदी है ते तुसीं पग बन्निया करो किन्ना क समां पहलां दी गल है इह समां जी हो गया अपना तकरीबन तीन कु साल हो गए तकरीबन
3 साल हुए थी ते मतलब जो सिद्धू भाई अपने इंडस्ट्री चाहिए सी जी ਉਹਦੇ ਮੈਂ ਸਿੱਧੂ ਭਾਈ ਨੂੰ ਮਤਲਬ ਦੇਖਾ ਮੈਂ ਤਾਂ ਉਸ ਦਿਨ ਦੀ ਸਿੱਧੂ ਭਾਈ ਦਾ ਕੱਟੜ ਪੈ ਪੱਗ ਵਾਲਾ ਜਿਹੜਾ ਸੀ ਨਾ ਮਸ਼ਹੂਰਾ ਜੀ ਇਹ ਮੇਰੇ ਦੋਸਤਾਂ ਨੇ ਤਕਰੀਬਨ 3 ਸਾਲ ਹੋ ਗਏ 3 ਸਾਲ ਤੋਂ ਬਾਅਦ ਮੈਂ ਆਪਣਾ ਪੱਗ ਤਾਰ ਜੱਟ ਸਿੱਧੂ ਭਾਈ ਦਾ ਕਰ ਲਿਆ ਸੀ ਤੁਸੀਂ ਪਾਕਿਸਤਾਨ ਦੇ ਪਾਕਪਟਨ ਤੋਂ ਤੇ ਦੱਸੋ ਤੇ ਤੁਸੀਂ ਪੱਗ ਫਿਰ ਕਿੱਥੋਂ ਖਰੀਦੀ ਕਿਉਂਕਿ ਪਾਕਿਸਤਾਨ 'ਚ ਆਮ ਦੁਕਾਨਾਂ ਤਾਂ ਹੈ ਨਹੀਂ ਪੱਗ ਦੀਆਂ ਨਨਕਾਣਾ ਸਾਹਿਬ ਗਏ ਸੋ ਜਾਂ ਲਾਹੌਰ ਗਏ ਸੋ ਕਿੱਥੇ ਗਏ ਸੋ ਪੱਗ ਪੱਗ ਦਾ ਹਾਂਜੀ ਨਹੀਂ ਨਹੀਂ ਆਪਾਂ ਪਾਕਿਸਤਾਨ ਵਿੱਚ ਦੁਕਾਨਾਂ ਹੈ ਜੀ ਬਹੁਤ ਜ਼ਿਆਦਾ ਹੈ ਜੀ ਤੇ ਕੱਪੜੇ ਵਾਲੀ ਦੁਕਾਨਾਂ ਨੂੰ ਉੱਥੋਂ ਆਪਾਂ ਪਰਚੇਸ ਕੀਤੇ ਸੀ ਆ ਲਾਹੌਰ ਮੈਂ ਕਹਾਂ ਦੰਦ ਖਾਣਾ ਇੱਕ ਚੈੱਕ ਕਰੋ ਜੀ ਇਹ ਦੇਖੋ ਪਈਆਂ ਨਹੀਂ ਆਪਣੇ ਹੋਰ ਵੀ 4-5 ਤੇ ਖੋਖਰ ਤੁਸੀਂ ਦੱਸੋ ਕਿ ਤੁਸੀਂ ਪੱਗ ਬੰਨਣੀ ਕਿਵੇਂ ਸਿੱਖੀ ਫਿਰ ਕਿਉਂਕਿ ਅਮੂਮਨ ਜੇ ਪਾਕਿਸਤਾਨ ਦੇ ਵਿੱਚ ਮੁਸਲਿਮ ਵੀਰ ਪੱਗ ਬੰਨਦੇ ਨੇ ਗੁੱਜਰ ਬੰਨਦੇ ਨੇ ਤਾਂ ਉਹ ਪੱਗ ਦਾ ਸਟਾਈਲ ਵੱਖਰਾ ਹੈ ਪੰਜਾਬ ਦੇ ਸਿੱਖਾਂ ਵਾਲੀ ਪੱਗ ਦਾ ਸਟਾਈਲ ਵੱਖਰਾ ਹੈ ਮੈਂ ਦੇਖੋ ਨਾ ਆਪਾਂ ਸਿਰਫ ਹੀ ਹੁੰਦਾ ਦਾ ਲਗਾਓ ਤੂੰ ਬਾਈ ਦਾ ਜਿਹੜਾ ਫੈਨ ਹੈ ਸਿੱਧੂ ਬਾਈ ਦਾ ਜਿਹੜਾ ਭਾਈ ਹੈ ਫਿਰ ਇੱਕ ਬੰਦਾ ਕਿਸੇ ਦੂਸਰੇ ਬੰਦੇ ਨਾਲ ਲਵ ਕਰਦਾ ਆਟੋਮੈਟਿਕਲੀ ਬੰਦੇ ਦੀ ਇੰਟਰੈਕਸ਼ਨ ਬਣ ਜਾਂਦੀ ਮੈਂ ਬੜੀ ਕੋਸ਼ਿਸ਼ ਕਰਦਾ ਸੀ ਮੇਰੀ ਪੱਗ ਸਿੱਧੂ ਭਾਈ ਤਰ੍ਹਾਂ ਹੀ ਮਤਲਬ ਕਿ ਬਣੇ ਖੋਖਰ ਜੇ ਮੇਰੀ ਆਵਾਜ਼ ਤੁਹਾਨੂੰ ਸਾਫ਼ ਆ ਰਹੀ ਹੈ ਜੀ ਮੈਂ ਕਿਹਾ ਤੁਸੀਂ ਕਿਹੜੀ ਯੂਨੀਵਰਸਿਟੀ 'ਚ ਪੜ੍ਹਦੇ ਹੋ ਤੇ ਤੁਹਾਡੀ ਉਮਰ ਕਿੰਨੀ ਹੈ ਮੈਂ ਮੇਰੀ ਉਮਰ ਹੈ ਜੀ 22 ਤੇ ਪੜ੍ਹਦੇ ਕਿੱਥੇ ਹੋ ਮੈਂ ਯੂਨੀਵਰਸਿਟੀ ਉਹ ਯੂਨੀਵਰਸਿਟੀ ਉਹ ਸਾਈਬਰ ਪੜ੍ਹਦਾ ਜੀ ਤੇ ਕੀ ਕੋਰਸ ਤੁਸੀਂ ਕਰ ਰਹੇ ਹੋ ਜੀ ਕੋਰਸ ਕਿਹੜਾ ਕਰ ਰਹੇ ਹੋ ਮੈਂ ਕੋਰਸ ਆਪਾਂ ਕਰ ਰਹੇ ਜੀ ਬੀਬੀਏ ਬੀਬੀਏ ਕਰ ਰਹੇ ਹੋ ਖੋਖਰ ਤੁਸੀਂ ਗਾਉਣ ਦਾ ਵੀ ਸ਼ੌਕ ਰੱਖਦੇ ਹੋ ਹਾਂਜੀ ਹਾਂਜੀ ਜਦੋਂ ਦੇਖੋ ਸਿੱਧੂ ਭਾਈ ਆਪਣੀ ਦੁਨੀਆ 'ਚ ਆਪਣੇ ਵਿੱਚ ਜਦੋਂ ਮੌਜੂਦ ਸੀ ਉਦੋਂ ਮੈਂ ਕਦੇ ਵੀ ਟਰਾਈ ਕੀਤੀ ਸੀ ਗਾਉਣ ਦੀ ਮੈਂ ਇੰਟਰਸਟਿੰਗ ਨਾਲ ਸੀ ਮੈਂ ਕਿ ਮੇਰਾ ਭਾਈ ਜੋ ਪੂਰੀ ਦੁਨੀਆ 'ਚ ਰਾਜ ਕਰ ਰਿਹਾ ਮੈਂ ਕਿਹਾ ਆਪਾਂ ਖੋਖਰ ਸਾਡੇ ਸਰੋਤਿਆਂ ਨੂੰ ਸਕਾਈ ਨਿਊਜ਼ ਦੇ ਸਰੋਤਿਆਂ ਨੂੰ ਕੁਝ ਸੁਣਾਓ ਜ਼ਰੂਰ ਅੰਦਰ ਅੰਦਰ ਆਪਣਾ ਕੋਈ ਪ੍ਰੋਜੈਕਟ ਆ ਜਾਣਾ ਸੌਂਗ ਦਾ ਮੈਨੂੰ ਕੁਝ ਸੁਣਾਓ ਜੀ ਖੋਖਰ ਸਾਡੇ ਸਰੋਤਿਆਂ ਨੂੰ ਸੁਣਨਾ ਚਾਹਾਂਗੇ ਅਸੀਂ ਕਿਉਂਕਿ ਸਿੱਧੂ ਨੂੰ ਮਿਸ ਕਰ ਰਹੇ ਹਾਂ ਸਾਰੇ ਅਸੀਂ ਦਸ ਪੁੱਤ ਤੇਰਾ ਹੈ ਡੋਨ ਕਾਸ ਤੋਂ ਚੰਗਾ ਬਲਾ ਹੱਸਦਾ ਸੀ ਮੋਨ ਕਾਸ ਤੋਂ ਹਜੜੇ ਦਰਵਾਜੇ ਵਿੱਚ ਬੋੜ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ ਗੁਜੀਏ ਤੇ ਚਾਂਦੀ ਚਮਕਾਉਣਾ ਚਾਹੁੰਦੇ ਨੇ ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ ਕੁਝ ਕਹਿੰਦੇ ਆਏ ਤੇ ਭੁੱਕੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਹੈ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ ਬਦਨਾਮੀ ਆਈ ਰੇਟ ਮਿਲੂਗੀ ਨਿਤ ਕੰਟਰੋਵਰਸੀ ਕਰੇਟ ਮਿਲੂਗੀ ਧਰਮਾ ਦੇ ਨਾਮ ਤੇ ਡੁਬੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਪੁੱਤੇ ਹੇਠ ਮਿਲੂਗੀ ਕੋਈ ਹੋਰ ਗਾਣਾ ਵੀ ਸੁਣਾਓ ਖੋਖਰ ਜ਼ਰੂਰ ਸਾਨੂੰ ਏਦਾਂ ਲੱਗ ਰਿਹਾ ਕਿ ਝਲਕ ਮਿਲ ਰਹੀ ਹੈ ਸਿੱਧੂ ਦੀ ਹਾਂ ਹੋਰ ਗਾਣਾ ਤੁਸੀਂ ਕਿਹੜਾ ਸੁਣਿਆ ਜੋ ਤੁਹਾਨੂੰ ਚੰਗਾ ਲੱਗੇ ਜੀ ਮੈਂ ਨਾ ਜੀ ਇਸ ਟਾਈਮ ਫੋਕਸ ਕਰ ਰਿਹਾ 294 ਸੌਂਗ ਤੇ ਠੀਕ ਹੈ ਜੀ ਬੜੀ ਅੱਛੀ ਗੱਲ ਹੈ ਖੋਖਰ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ 295 ਗਾਣੇ ਦੀ ਤੁਸੀਂ ਗੱਲ ਕੀਤੀ ਹੈ ਇਹ ਭਾਵੇਂ ਇਤਫਾਕ ਕਹਿ ਲਓ ਕੁਝ ਵੀ ਕਹਿ ਲਓ ਕਿ 29 ਮਈ ਨੂੰ ਹੀ ਸਿੱਧੂ ਦੀ ਮੌਤ ਹੁੰਦੀ ਹੈ 29-5 295 ਤੇ 29-5 ਅਜੀਬ ਇਤਫਾਕ ਹੈ ਪਰ ਮੈਨੂੰ ਦੱਸੋ 29 ਮਈ ਨੂੰ ਜਦੋਂ ਸਿੱਧੂ ਮੂਸੇਵਾਲਾ ਦੀ ਮੌਤ ਹੁੰਦੀ ਹੈ ਤੁਹਾਨੂੰ ਕਦੋਂ ਇਹ ਖਬਰ ਮਿਲੀ ਅਤੇ ਤੁਹਾਡਾ ਕੀ ਫਿਰ ਮਾਹੌਲ ਸੀ ਤੁਹਾਡਾ ਤੁਹਾਡੇ ਦੋਸਤਾਂ ਦਾ ਜਿਹੜੇ ਤੁਹਾਨੂੰ ਕਹਿੰਦੇ ਸੀ ਕਿ ਤੁਹਾਡੀ ਸ਼ਕਲ ਸਿੱਧੂ ਮੂਸੇਵਾਲਾ ਨਾਲ ਮਿਲਦੀ ਹੈ ਪਹਿਲੀ ਗੱਲ ਤਾਂ ਜੀ 29 ਮਈ ਦਾ ਦਿਨ ਬਲੈਕ ਡੇ ਸੀ
ਤੁਹਾਨੂੰ ਪਤਾ ਹੁੰਦਾ ਕਿ 29 ਮਈ ਨੂੰ ਇੰਝ ਹੁੰਦਾ ਸੀ ਅੱਲਾ ਗਵਾ ਅਸੀਂ ਸਿੱਧੂ ਬਾਈ ਦੇ ਨਾਲ ਉੱਥੇ ਸੀ ਜਿਸ ਤੁਹਾਨੂੰ ਪਤਾ ਹੁੰਦਾ ਕਿਉਂਕਿ ਜਿਹੜੇ ਸਿੱਧੂ ਬਾਈ ਦੇ ਨਾਲ ਸੀ ਉਹਨਾਂ ਨੂੰ ਸਾਰਾ ਪਤਾ ਸੀ ਤੇ ਮੈਨੂੰ ਜਦੋਂ ਖਬਰ ਮਿਲੀ ਸਿੱਧੂ ਬਾਈ ਦੇ ਮਰਡਰ ਦੀ ਬਹੁਤ ਜ਼ਿਆਦਾ ਦੁੱਖ ਹੋਇਆ ਮੇਰੇ ਅੰਦਰ ਮੇਰੀ ਜਾਨ ਹੀ ਖਤਮ ਹੋ ਗਈ ਸੀ ਮੇਰੇ ਬੋਡੀ ਦਾ ਅੰਦਰ ਪਾਵਰ ਖਤਮ ਮੁੱਕ ਗਈ ਮੈਂ ਤਾਂ ਬਲੀਵ ਹੀ ਨਹੀਂ ਕੀਤਾ ਮੈਂ ਪਤਾ ਲੋਕੀ ਫੇਕ ਵਿਊਸ ਲੈਣ ਦੀ ਵਜ੍ਹਾ ਤੋਂ ਸਿੱਧੂ ਬਾਈ ਨੂੰ ਬਦਨਾਮ ਕਰ ਰਿਹਾ ਲੇਕਿਨ ਮੇਰੇ ਕੁਝ ਦੋਸਤ ਹੈ ਇੰਡੀਆ ਦੇ ਵਿੱਚ ਉਹਨਾਂ ਨੇ ਮੈਨੂੰ ਕਾਲ ਕੀਤੀ ਬਾਈ ਸਿੱਧੂ ਬਾਈ ਦਾ ਮਰਡਰ ਹੋ ਗਿਆ ਤੇ ਸਿੱਧੂ ਬਾਈ ਆਲੇ ਜ਼ਿੰਦਗੀ ਮੋਤੀ ਕਸ਼ਮਕਸ਼ ਦੇ ਵਿੱਚ ਮਤਲਬ ਕਿ ਜੀ ਰਹੇ ਮਤਲਬ ਕਿ ਜਦੋਂ ਉਹਨਾਂ ਨੇ ਮੈਨੂੰ ਕਾਲ ਕੀਤੀ ਉਦੋਂ ਸਿੱਧੂ ਬਾਈ ਦੇ ਸਾਹ ਚੱਲ ਰਿਹਾ ਸੀ ਫਿਰ ਜਦੋਂ 10-15 ਮਿੰਟ ਗੁਜ਼ਰੇ ਉਦੋਂ ਨੈਟ ਤੇ ਖੋਲ ਕੇ ਆ ਗਏ ਸੀ ਜੀ ਸਿੱਧੂ ਬਾਈ ਸੁਣੀਏ ਕੀ ਰਿਹਾ ਬਹੁਤ ਜ਼ਿਆਦਾ ਦੁੱਖ ਹੈ ਜੀ ਦਿਲੀ ਦੁੱਖ ਹੋਇਆ ਦੇ ਆਸੂ ਦਿਲ ਰੋਣਾ ਤੇ ਬਸ ਇਹੀ ਨੋ ਵਰਡ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਂ ਕੀ ਫੀਲ ਕੀਤਾ ਮੈਂ ਇੰਝ ਫੀਲ ਕੀਤਾ ਜਿਵੇਂ ਮੇਰਾ ਭਾਈ ਚਲਾ ਗਿਆ ਸੀ ਤੁਹਾਡੀ ਕਦੇ ਸਿੱਧੂ ਨਾਲ ਗੱਲ ਵੀ ਹੋਈ ਹੈ ਜੀ ਫੋਨ ਤੇ ਜਾਂ ਕਿਸੇ ਹੋਰ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੀ ਸ਼ਕਲ ਉਹਨਾਂ ਨਾਲ ਮਿਲਦੀ ਹੈ ਮੇਰੀ ਇੱਕ ਵਾਰ ਸਿੱਧੂ ਬਾਈ ਨਾਲ ਇੰਸਟਾਗ੍ਰਾਮ ਤੇ ਮੈਸੇਜ ਕੀਤਾ ਉਹਨਾਂ ਨੇ ਮੈਨੂੰ ਮੈਸੇਜ ਕਿਵੇਂ ਕੀਤਾ ਭਾਈ ਮੈਂ ਤੈਨੂੰ ਦੇਖ ਲਿਆ ਤੇਰੇ ਚ ਰੱਖ ਇਨਸ਼ਾਅੱਲਾ ਜਲਦੀ ਆਪਣਾ ਮੀਟਅਪ ਹੋਵੇ ਜਦੋਂ ਵੀ ਪਾਕਿਸਤਾਨ ਆਇਆ ਮੈਂ ਆਖੋ ਨਹੀਂ ਸਕਦਾ ਤੈਨੂੰ ਮਿਲ ਕੇ ਜਾਣਾ ਜ਼ਰੂਰ ਤੈਨੂੰ ਮਿਲ ਕੇ ਜਾਣਾ ਭਾਵੇਂ ਕੀ ਮਰਜ਼ੀ ਹੋਵੇ ਖੋਖਰ ਅਸੀਂ ਇੱਕ ਵੀਡੀਓ ਵੇਖੀ ਹੈ ਜਿਸ 'ਚ ਪਤਾ ਲੱਗ ਰਿਹਾ ਕਿ ਤੁਸੀਂ ਵੀ ਸਿੱਧੂ ਵਾਂਗੂ ਜਿਵੇਂ ਉਹਨਾਂ ਨੂੰ ਟਰੈਕਟਰਾਂ ਦਾ ਸ਼ੌਕ ਸੀ ਗੱਡੀਆਂ ਦਾ ਸ਼ੌਕ ਸੀ ਵਾਹੀ ਵਾਲੀ ਜ਼ਮੀਨ ਉਹਨਾਂ ਨੇ ਬਣਾਈ ਉਹਨਾਂ ਨੂੰ ਵਾਹੀ ਦਾ ਸ਼ੌਕ ਸੀ ਤੁਹਾਡੇ ਵੀ ਸ਼ੌਕ ਉਸ ਤਰ੍ਹਾਂ ਦੇ ਨੇ ਕਿੰਨੀ ਪੈਲੀ ਹੈ ਤੁਸੀਂ ਵੀ ਖੇਤੀ ਕਰਦੇ ਹੋ ਯੂਨੀਵਰਸਿਟੀ 'ਚ ਪੜ੍ਹਦੇ ਹੋ ਵੈਸੇ ਤੁਸੀਂ ਮੈਂ ਤਾਂ ਜੀ ਪੜ੍ਹਦਾ ਵਾਂ ਦੇਖੋ ਜਿਹੜਾ ਇੱਕ ਪੰਜਾਬ ਦਾ ਪੁੱਤ ਹੁੰਦਾ ਜੀ ਉਹਨੂੰ ਸ਼ੌਕ ਟਰੈਕਟਰਾਂ ਦਾ ਹੁੰਦਾ ਕੱਪੜੇ ਦਾ ਹੁੰਦਾ ਗੱਡੀਆਂ ਦਾ ਹੁੰਦਾ ਜਿਹੜਾ ਪੰਜਾਬ ਦਾ ਪੁੱਤ ਹੋਏਗਾ ਨਾ ਜੀ ਉਹਨੂੰ ਟਰੈਕਟਰ ਦਾ ਸ਼ੌਕ ਸਿੱਧੀ ਪੁਸ਼ਟੀ ਹੋਏਗਾ ਆਟੋਮੈਟਿਕਲੀ ਹੋਏਗਾ ਤੇ ਅਸੀਂ ਵੀ ਪੰਜਾਬ ਰਹਿੰਦੇ ਜੀ ਇੱਥੇ ਪਾਕਿਸਤਾਨ ਦੇ ਪੰਜਾਬ ਜ਼ਾਹਿਰੀ ਗੱਲ ਹੈ ਪੰਜਾਬ ਜਿਹੜਾ ਵੀ ਹੈ ਇੱਥੇ ਸਾਰਿਆਂ ਨੂੰ ਸ਼ੌਕ ਹੈ ਜੀ ਤੇ ਮੈਨੂੰ ਮੈਂ ਤੁਹਾਨੂੰ ਇੱਕ ਗੱਲ ਜੀ ਮੈਨੂੰ ਪਹਿਲੇ ਇੰਨਾ ਸ਼ੌਕ ਨਹੀਂ ਸੀ ਕਿਉਂਕਿ ਮੈਂ ਤੁਹਾਨੂੰ ਕਿਹਾ ਮੈਂ ਸਿੱਧੂ ਬਾਈ ਦੀ ਲਾਈਫ ਨੂੰ ਕਾਪੀ ਕਰ ਰਿਹਾ ਸੀ ਉਸ ਕਰਕੇ ਮੈਂ ਸਿੱਧੂ ਬਾਈ ਤਰ੍ਹਾਂ ਦੇ ਕੰਮ ਤੇ ਸਿੱਧੂ ਬਾਈ ਟਰੈਕਟਰਾਂ ਦੇ ਸਿੱਧੂ ਬਾਈ ਦਾ ਸਾਰਾ ਗੈਟਅਪ ਕਰਕੇ ਉਸ ਕਰਕੇ ਮੈਨੂੰ ਥੋੜਾ ਸ਼ੌਕ ਪਿਆ ਟਰੈਕਟਰ ਅਦਰਵਾਈਜ਼ ਮੈਨੂੰ ਸ਼ੌਕ ਨਹੀਂ ਸੀ ਖੋਖਰ ਤੁਹਾਡਾ ਕੱਦ ਹਾਈਟ ਕਿੰਨੀ ਹੈ ਜੀ ਹਾਈਟ 6 ਫੁੱਟ ਪਲੱਸ ਹੈ ਜੀ ਜੀ ਖੁਖਰ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਗੂਗਲ ਦੇ ਉੱਤੇ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਉਹਨੂੰ ਸਰਚ ਕੀਤਾ ਗਿਆ 100% ਸਰਚ ਗੂਗਲ ਦੇ ਉੱਤੇ ਪਾਕਿਸਤਾਨ 'ਚ ਸੀ ਪਾਕਿਸਤਾਨ 'ਚ ਯੂਥ ਕਿਸ ਤਰ੍ਹਾਂ ਲੈਂਦਾ ਇਸ ਨੂੰ ਜਿਹੜਾ ਤੁਹਾਡੇ ਨਾਲ ਦਾ ਯੂਥ ਹੈ ਯੂਨੀਵਰਸਿਟੀ ਪੜ੍ਹਦਾ ਹੈ ਜਾਂ ਹੋਰ ਹੈ ਪਾਕਿਸਤਾਨ ਦੇ ਜਿਹੜੇ ਯੰਗਸਟਰ ਹੈ ਸਿੱਧੂ ਬਾਈ ਦੇ ਫੈਨ ਸਿੱਧੂ ਬਾਈ ਦੇ ਭਾਈ ਜਿਹੜੇ ਉਹਨਾਂ ਨੇ ਇਹ ਕਿਹਾ ਜੇ ਅਗਰ ਸਿੱਧੂ ਬਾਈ ਦੀ ਮੌਤ ਕਤਲ ਸਾਡੇ ਪਾਕਿਸਤਾਨ ਹੁੰਦਾ ਤੇ ਜਿਨ੍ਹਾਂ ਨੇ ਮਰਡਰ ਸਿੱਧੂ ਬਾਈ ਦਾ ਕੀਤਾ ਉਹ ਜੇ ਅਸੀਂ ਸ਼ਰੇਆਮ ਕਹਿ ਦਿੰਦੇ ਅਸੀਂ ਮਰਡਰ ਕੀਤਾ ਜੋ ਜ਼ਿੰਦਾ ਨਹੀਂ ਰਹਿੰਦੇ ਉਹਨਾਂ ਦਾ ਪੂਰਾ ਖਾਨਦਾਨ ਨਹੀਂ ਜ਼ਿੰਦੇ ਰਹਿੰਦੇ ਤੁਸੀਂ ਇੱਥੇ ਜੱਜ ਕਰ ਲਓ ਕਿ ਪਾਕਿਸਤਾਨ ਦੇ ਜਿਹੜੇ ਕੱਟੜ ਬੈਨ ਹਨ ਸਿੱਧੂ ਬਾਈ ਦੇ ਕਿੱਥੇ ਤੱਕ ਜਾ ਸਕਦੇ ਹਨ ਇੰਡੀਆ ਵਾਲੇ ਤਾਂ ਬਸ ਮੂੰਹ ਬੋਲੇ ਕੱਟੜ ਬੈਨ ਸੀ ਉਹਨਾਂ ਨੇ ਸਿੱਧੂ ਮਰਵਾਤਾ ਆਪਦੇ ਪਿੰਡ ਦੇ ਵਿੱਚ ਮਰਵਾਤਾ ਕਿਸੇ ਨੇ ਸਹਿਮਤ ਹੀ ਨਹੀਂ ਕੀਤੀ ਜਾ ਕੇ ਉਹਨਾਂ ਦੇ ਕੋਈ ਉਹਨਾਂ ਦੀ ਹੈਲਪ ਕਰੀਏ ਉਹ 15 ਮਿੰਟ ਤੜਪਦੇ ਰਹਿ ਇਹਨਾਂ ਨੇ ਕੋਈ ਗੱਡੀ ਨਹੀਂ ਦਿੱਤੀ ਕੋਈ ਪਾਣੀ ਨਹੀਂ ਦਿੱਤਾ ਆਪਾਂ ਜੀ ਇਹਨਾਂ ਦੇ ਬਾਰੇ ਕੁਛ ਨਹੀਂ ਕਹਿ ਸਕਦੇ ਸਾਰਿਆਂ ਨੂੰ ਨਜ਼ਰ ਆ ਰਿਹਾ ਤੁਹਾਡੀ ਗੱਲ 'ਚ ਵਜਨ ਹੈ ਖੋਖਰ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਅਤੇ ਤੁਹਾਡਾ ਪਰਿਵਾਰ ਤੁਹਾਨੂੰ ਕਿਸ ਤਰ੍ਹਾਂ ਲੈਂਦਾ ਤੁਸੀਂ ਉਹ ਗੈਟਅਪ ਲੈਂਦੇ ਹੋ ਸਿੱਧੂ ਦਾ ਕਿਉਂਕਿ ਦੇਖੋ ਧਾਰਮਿਕ ਵਖਰੇਵੇਂ ਤਾਂ ਹੈਗੇ ਹੀ ਹੈਗੇ ਨੇ ਡਿਫਰੈਂਸਿਸ ਹੈਗੇ ਨੇ ਤਾਂ ਕਿਸ ਤਰ੍ਹਾਂ ਹੈ ਪਹਿਲੀ ਗੱਲ ਤਾਂ ਹੈ ਜੀ ਅਲਹਮਦੁਲਿਲਾ ਮੈਂ ਮੁਸਲਿਮ ਹਾਂ ਮੁਸਲਮਾਨ ਦਾ ਪੁੱਤਾਂ ਜੀ ਮੁਸਲਮਾਨ ਦੇ ਘਰ ਕਲਾ ਤੇ ਮੇਰਾ ਨਾਮ ਵੀ ਬਸ਼ਰ ਮੈਂ ਸਿੱਧੂ ਬਾਈ ਨੂੰ ਜਦੋਂ ਮੈਂ ਮਤਲਬ ਦੇਖਿਆ ਸੀ ਗੈਟਅਪ ਉਸ ਵੇਲੇ ਨੂੰ ਕੀਤਾ ਸੀ ਮੈਂ ਇਹ ਗੈਟਅਪ ਨਹੀਂ ਕੀਤਾ ਕਿ ਸਿੱਧੂ ਇੱਕ ਸਿੱਖ ਹੈ ਉਸ ਕਰਕੇ ਗੈਟਅਪ ਕੀਤਾ ਮਤਲਬ ਕਿ ਮੈਂ ਇਸ ਕਰਕੇ ਗੈਟਅਪ ਕੀਤਾ ਸਿੱਧੂ ਇੱਕ ਇਨਸਾਨ ਹੈ ਇੱਕ ਇਨਸਾਨ ਇਨਸਾਨ ਦੇ ਹੁਣ ਉਹ ਤੇ ਮੈਂ ਮਤਲਬ ਬਤਾ ਦਿੱਤਾ ਕਿ ਜੀ ਪੱਗ ਪਾਣੀ ਹੈ
पग पाई मेरी शक्ल सिद्धू भाई तरह मिल गई। जो मैं पग पाई मेरे घर वाले तो बड़ा बुरा रिएक्शन आया, उन्होंने कहा यार तू की कीती जा रहा है, सिखा ने काम तू साडे खानदान ने लीक लूंगा सानू, तू अल्लाह बंदे बाहर सानू जीवन जोगा नहीं छड़ना। लेकिन वो भी बंदे जेडे गल्लां करदे सी अज सिद्धू भाई की वजह तो मैं कहते और जी सिद्धू भा जी पग की वजह तो इन रिस्पैक्ट पग करके रिस्पैक्ट मिली। कौन कौन है जी तुहाडी फैमिली दे विच, तुहाडे वालिद की करदे ने? मेरा मेरी मम्मी है, मेरे ब्रदर हैं ते मेरे भैन हैं, मेरे दो असि थोड़ा तीन भाई हैं जी, चार भैणां दे विआह हो गए जी, दो भाई हैं तो एक लॉयर है एक आईबी ऑफिसर है जी, मैं खुद पढ़ रहे हैं यूनिवर्सिटी साइड। मेरे डैड मेरे वाल साहब की 4 साल पहला डेथ हो गई। ओ जी जी। खोखर तुसी सिद्धू दे सिद्धू देखो तुसी अल्लाह ताला दी मेहर है कि तुहाडा परिवार भरिया पूरा है, हालांकि तुहाडे वालिद दी फौत हो चुके ने, तुहाडे भरा ने तुहाडियां भैणां ने, पर सिद्धू सिंगल चाइल्ड सी अपने पेरेंट्स दा, कल्ला बच्चा सी, ते उहदे पेरेंट्स नूं तुसी कोई सुनेहा देना चाहोगे क्योंकि तुहाडी शक्ल भी मिलदी है तुहाडी सोच भी मिलदी है असीं महसूस कर रहे हाँ। सिद्धू भाई दे पेरेंट्स आदे पेरेंट्स समझ रहे, मैं कल्ला नहीं पूरा पाकिस्तान उन्होंने समझ रहे पेरेंट्स, उन्होंने बस अपना एक ही हाथ बन के रिक्वेस्ट है कि दिल नहीं छोटा कर, तुहाडा पुत जिंदा है इस दुनिया च, बस सिद्धू भाई ने जगह चेंज कर ली, वह इस दुनिया तो गया है, जगह चेंज करके उन्होंने लोगों के दिलों जगह बना ली, लोगों के दिलों के सारी उम्र सारी जिंदगी जिंदा रहे, सिद्धू भाई टेंशन नहीं लैनी, असीं तुहाडे पुत हैं, जो भी काम हो जिहड़े सिद्धू कहिंदे तुसीं सानूं भी कर सकते, कोई दिक्कत वाली गल नहीं जी, ते आपां ट्राई कर रहे हैं, फुल कोशिश कर रहे हैं, आदी जान तो वध के कोशिश कर रहे हैं सिद्धू भाई दे पेरेंट्स कोल आया जाए, जल्दी आवांगे, मेरा प्रोमिस भी है ते मेरा मकसद भी है। ਤੁਸੀਂ ਵੀਜ਼ਾ ਦੀ ਕੋਸ਼ਿਸ਼ ਕਰ ਰਹੇ ਹੋ ਤੇ ਤੁਸੀਂ ਦੋਸਤ ਤੁਹਾਡੇ ਤੁਹਾਡੇ ਨਾਲ ਨੇ ਸਾਰੇ ਕਿ ਅਸੀਂ ਇਕੱਠੇ ਜਾਵਾਂਗੇ ਸਿੱਧੂ ਦੇ ਪਿੰਡ ਜਾਵਾਂਗੇ ਮੂਸੇ ਵਾਲਾ ਪਿੰਡ ਜਾਵਾਂਗੇ ਉਹਦੇ ਪੇਰੈਂਟਸ ਨੂੰ ਮਿਲਾਂਗੇ? ਹਾਂ ਬਿਲਕੁਲ, ਮੇਰੇ ਦੋਸਤ ਮੇਰੇ ਨਾਲ ਹੈ, ਮੇਰਾ ਭਾਈ ਮੇਰੇ ਨਾਲ ਹੈ, ਆਈਬੀ ਆਫੀਸਰ ਜਿਹੜਾ ਉਹਨਾਂ ਕਹਿੰਦਾ ਮੈਂ ਖੁਦ ਜਾਵਾਂਗਾ ਤੇਰੇ ਨਾਲ ਤੇ ਪਰਮਿਸ਼ਨ ਲੈ ਕੇ ਤੂੰ ਸਾਰੇ ਸਿਕਿਉਰਟੀ ਵਗੈਰਾ, ਇੱਕ ਆਊਟ ਆਫ ਕੰਟਰੀ ਜਦੋਂ ਬੰਦਾ ਜਾਂਦਾ ਨਾ ਨਾਲ ਸਿਕਿਉਰਟੀ ਦਿੰਦੇ ਨੇ ਉੱਥੋਂ ਦੀ ਗੌਰਮੈਂਟ, ਤੇ ਅਸੀਂ ਆਵਾਂਗੇ ਸਾਰੇ ਦੋਸਤ ਨਾਲ ਹਨ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਖੋਖਰ ਜਾਂਦੇ ਜਾਂਦੇ ਜੇਕਰ ਕੋਈ ਗੀਤ ਦੁਬਾਰਾ ਸੁਣਾ ਸਕੋ ਜੇ ਤੁਹਾਨੂੰ ਠੀਕ ਲੱਗਦਾ ਹੈ। ਮੈਂ ਤੁਹਾਨੂੰ ਪਹਿਲੇ ਕਿਹਾ ਜੀ ਸੌਂਗ ਸਾਰੇ ਬਹੁਤ ਵਧੀਆ ਸਿੱਧੂ ਬਾਈ ਦੇ, ਤੇ ਲੇਕਿਨ ਮੈਂ ਤੁਹਾਨੂੰ ਸੁਣਾਵਾਂਗਾ ਨੈਕਸਟ ਟਾਈਮ ਜਦੋਂ ਆਪਣਾ ਮੀਟਅਪ ਹੋਵੇਗਾ, ਗੱਲਬਾਤ ਹੋਏਗੀ ਜ਼ਰੂਰ ਸੁਣਾਵਾਂਗਾ ਜਿੰਨੇ ਕਹੋਗੇ, ਇਸ ਟਾਈਮ ਕਰੰਟਲੀ ਮੈਂ ਸੌਂਗ ਤੇ ਫੋਕਸ ਕੀਤਾ ਹੋਇਆ ਜੀ। ਜੀ ਬਹੁਤ ਸ਼ੁਕਰੀਆ, ਮਿਹਰਬਾਨੀ ਤੁਸੀਂ ਸਕਾਈ ਨਿਊਜ਼ ਲਈ ਸਮਾਂ ਕੱਢਿਆ, ਅਸੀਂ ਵੀ ਉਮੀਦ ਕਰਾਂਗੇ ਕਿ ਤੁਹਾਨੂੰ ਜ਼ਰੂਰ ਜਲਦੀ ਵੀਜ਼ਾ ਮਿਲੇ, ਅਤੇ ਜਾਂ ਅਸੀਂ ਕਦੇ ਨਨਕਾਣਾ ਸਾਹਿਬ ਜਾਂ ਕਰਤਾਰਪੁਰ ਸਾਹਿਬ ਮੱਥਾ ਟੇਕਣ ਆਏ ਤਾਂ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਿੱਧੂ ਮੂਸੇਵਾਲਾ ਤਾਂ ਕੋਈ ਹੋਰ ਜੰਮ ਨਹੀਂ ਸਕਦਾ, ਇੱਕੋ ਇੱਕ ਸੀ, ਇਸ 'ਚ ਕੋਈ ਦੋ ਰਾਏ ਨਹੀਂ ਹੈ, ਨਾ ਹੀ ਕੋਈ ਗੁੱਸਾ ਗਿਲਾ ਕਰਨ ਵਾਲੀ ਗੱਲ ਹੈ, ਪਰ ਤੁਸੀਂ ਉਹਦੇ ਹਮਸ਼ਕਲ ਹੋ, ਉਹਦੇ ਨਾਲ ਸੋਚ ਮਿਲਦੀ ਹੈ, ਇਹ ਬਹੁਤ ਵੱਡੀ ਗੱਲ ਹੈ, ਅਤੇ ਸਭ ਤੋਂ ਵੱਡੀ ਗੱਲ ਕਿ ਪਾਕਿਸਤਾਨ ਜੀ ਹਮਸ਼ਕਲ, ਮੈਂ ਇਹੀ ਕਹਿ ਰਿਹਾ ਮੈਂ ਸਿੱਧੂ ਬਾਈ ਦਾ ਕੱਟੜ ਫੈਨ ਆ, ਮੈਂ ਸਿਰਫ ਫੈਨ ਦੀ ਵਜ੍ਹਾ ਤੋਂ, ਮੈਂ ਆ ਕਦੇ ਵੀ ਨਹੀਂ ਸੋਚਿਆ ਕਿ ਮੈਂ ਸਿੱਧੂ ਬਾਈ ਦਾ ਆਮ ਸ਼ਕਲਾਂ, ਸਿੱਧੂ ਬਾਈ ਦਾ ਮੈਨੂੰ ਫੇਮ ਮਿਲੇ, ਦੇਖੋ ਸਿੱਧੂ ਬਾਈ ਨੂੰ ਇਹਦਾ ਭਾਈ ਮੰਨਦਾ ਸੀ, ਵੀਰਾ ਮੰਨਦਾ ਸੀ ਇਹਦਾ, ਮੈਂ ਇਹ ਜਮਾ ਹੀ ਨਹੀਂ ਕਹਿੰਦਾ ਕਿ ਮੇਰੀ ਸ਼ਕਲ ਮਿਲਦੀ ਆ ਗੁੱਛਾ ਮਿਲਦੀ, ਮੈਂ ਬਸ ਇਹ ਕਹਿ ਰਿਹਾ ਮੈਂ ਸਿੱਧੂ ਬਾਈ ਦਾ ਫੈਨ ਸੀ, ਉਹ ਵੀ ਕੱਟੜ ਫੈਨ, ਪੂਰੀ ਦੁਨੀਆਂ 'ਚ ਮੇਰੇ ਰੰਗਾ ਕੋਈ ਫੈਨ ਨਹੀਂ ਹੋਣਾ, ਮੈਂ ਇਹ ਕੰਪੇਅਰ ਕਰਨਾ ਆਪਦੇ ਆਪ ਨੂੰ ਜੀ। ਖੋਖਰ ਬਹੁਤ ਸ਼ੁਕਰੀਆ, ਅਸੀਂ ਦੁਬਾਰਾ ਵੀ ਕਦੇ ਜੁੜਾਂਗੇ ਦੁਬਾਰਾ, ਕਿਉਂਕਿ ਹੁਣ ਮੈਨੂੰ ਪਤਾ ਲੱਗ ਰਿਹਾ ਸੀ ਕਿ ਕੁਝ ਟੈਕਨੀਕਲ ਪ੍ਰੋਬਲਮਸ ਨੇ ਜਿਹਦੇ ਕਰਕੇ ਸਾਡੀ ਨਾ ਤਾਂ ਵੀਡੀਓ ਚੰਗੀ ਤਰ੍ਹਾਂ ਬਣ ਪਾ ਰਹੀ ਹੈ ਨਾ ਆਵਾਜ਼ ਚੰਗੀ ਤਰ੍ਹਾਂ ਇੱਧਰ ਉੱਧਰ ਜਾ ਪਾ ਰਹੀ ਹੈ, ਪਰ ਜਿੰਨੀ ਵੀ ਗੱਲ ਹੋਈ ਹੈ ਸਕੂਨ ਮਿਲਿਆ ਸੁਣ ਕੇ, ਖੁਸ਼ੀ ਵੀ ਹੋਈ ਹੈ, ਸਿੱਧੂ ਦੀ ਯਾਦ ਮੁੜ ਕੇ ਤਾਜ਼ਾ ਹੋ ਰਹੀ ਹੈ ਤੁਹਾਨੂੰ ਮਿਲ ਕੇ, ਅਤੇ ਜੇਕਰ ਅਸੀਂ ਸੱਚੀ ਮੁੱਚੀ ਤੁਹਾਨੂੰ ਮਿਲਾਂਗੇ ਤੁਹਾਨੂੰ ਗਲਵੱਕੜੀ ਪਾਵਾਂਗੇ, ਤੁਸੀਂ ਉਹਦੇ ਪੇਰੈਂਟਸ ਨੂੰ ਮਿਲੋਗੇ, ਮੈਨੂੰ ਲੱਗਦਾ ਜ਼ਰੂਰ ਕਿਤੇ ਨਾ ਕਿਤੇ ਸਕੂਨ ਜ਼ਰੂਰ ਸਭ ਨੂੰ ਮਿਲੇਗਾ ਇਸ ਨਾਲ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਥੈਂਕ ਯੂ ਵੈਰੀ ਮੱਚ।